ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਕੀ ਨਾਮ ਹੈ ਬਾਈ ਜੀ ਤੁਹਾਡਾ? ਕੁਲਜਿੰਦਰ ਸਿੰਘ ਜੀ। ਕਿਹੜਾ ਪਿੰਡ ਹੈ ਬਾਈ ਜੀ ਦਾ? ਕਿੰਨੀ ਉਮਰ ਹੈ ਵੀਰ ਦੀ? ਲੁਧਿਆਣਾ ਜੀ। 80 ਕਲਾਂ ਜ਼ਿਲ੍ਹਾ ਲੁਧਿਆਣਾ। 43 ਸਾਲ ਉਮਰ। ਕੁਲਜਿੰਦਰ ਸਿੰਘ ਜੀ ਤੁਹਾਨੂੰ ਕੀ ਪ੍ਰੋਬਲਮ ਰਹੀ ਹੈ ਇੱਥੇ? ਮੈਨੂੰ ਸਾਹ ਦੀ ਪ੍ਰੋਬਲਮ ਸੀ ਸਰ। ਕਿੰਨੇ ਸਾਲਾਂ ਤੋਂ? 5-6 ਸਾਲਾਂ ਤੋਂ ਸੀ। ਬੜੀ ਤਕਲੀਫ ਕੱਟੀ? ਹਾਂਜੀ ਬਹੁਤ ਤਕਲੀਫ ਕੱਟੀ। ਮਤਲਬ ਖਾਰਿਸ਼ ਦੀ ਪਰੇਸ਼ਾਨੀ ਆਉਂਦੀਆਂ ਸੀ? ਸਰ ਮੈਂ ਜ਼ੋਰ ਦਾ ਕੰਮ ਨਹੀਂ ਕਰ ਸਕਦਾ ਸੀਗਾ। ਨੀਂਦ ਵੀ ਨਹੀਂ ਆਉਂਦੀ ਸੌਂਦਾ ਸੀਗਾ। ਜਦੋਂ ਖਾਰਿਸ਼ ਕਰਦੇ ਸੀ ਜਦੋਂ ਆਪਾਂ ਫਿਰ ਪਾਣੀ ਵੀ ਨਿਕਲਦਾ ਸੀ? ਹਾਂਜੀ ਪਾਣੀ ਨਿਕਲਦਾ ਹੀਗਾ ਸਾਰਾ। ਕਿੰਨੇ ਡਾਕਟਰ ਬਦਲੇ? ਹਾਂਜੀ 5-6 ਡਾਕਟਰਾਂ ਤੋਂ ਦਵਾਈ ਲਈ ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਐਸਾ ਕਿੰਨਾ ਕੁ ਲੱਗ ਗਿਆ ਤੁਹਾਡਾ? ਮੇਰਾ ਲੱਗ ਗਿਆ 70-80 ਹਜ਼ਾਰ ਰੁਪਏ ਲੱਗ ਗਿਆ ਜੀ। ਪੈਸਾ ਬਹੁਤ ਜਾਣਾ ਹੈ ਨਾ, ਗਰਮੀ ਚ ਜਾਣਾ, ਬਾਹਰ ਕਿਤੇ ਨਿਕਲਣਾ ਬਹੁਤ ਮੁਸ਼ਕਲ। ਸਾਹ ਸੌਖਾ ਤੁਹਾਡਾ ਹੋਇਆ ਡਾਕਟਰ ਸ਼ਾਰਦਾ ਹਸਪਤਾਲ ਚ? ਹਾਂਜੀ ਹਾਂਜੀ। ਇੱਥੇ ਤੁਸੀਂ ਕਿੰਨੇ ਦੇਰ ਤੋਂ ਦਵਾਈ ਲੈ ਰਹੇ ਹੁੰਦਾ ਸੀ? ਇੱਥੇ ਮੈਂ ਜੀ ਕਿੰਨੀਆਂ ਦਵਾਈਆਂ ਲਈਆਂ? 2-3 ਵਾਰੀ ਆ ਚੁੱਕੇ ਹਾਂ ਜੀ। ਕਿੱਥੇ ਗਏ? ਹਾਂਜੀ ਬਹੁਤ ਫਰਕ ਪੈ ਗਿਆ? ਬਹੁਤ ਫਰਕ ਆ ਜੀ। ਅੱਗੇ ਨਾਲੋਂ 90% ਫਰਕ ਆ ਜੀ ਮੈਨੂੰ। ਅੱਛਾ ਡਾਕਟਰ ਨੇ ਕੋਈ ਪਰਹੇਜ਼ ਵੀ ਦੱਸੇ ਸੀ ਤੁਹਾਨੂੰ? ਹਾਂਜੀ ਹਾਂਜੀ। ਚਲੋ ਪਰਹੇਜ਼ ਵੀ ਤੁਸੀਂ ਕੀਤੇ ਨੇ ਤੇ ਡਾਕਟਰ ਦੀ ਦਵਾਈ ਨੇ ਵੀ ਕੰਮ ਕੀਤਾ ਹੈ ਨਾ? ਹਾਂਜੀ ਹਾਂਜੀ। ਪਰਮਾਤਮਾ ਨੇ ਅਪਾਰ ਕਿਰਪਾ ਕਰਕੇ ਇੱਥੇ ਤੁਸੀਂ ਜਦੋਂ ਦਵਾਈ ਲੈਣ ਆਏ ਹੁਣ ਪਹਿਲੀ ਵਾਰੀ ਫਰਕ ਪਿਆ ਕਿ ਦੂਜੀ ਵਾਰੀ ਆਯੁਰਵੇਦਾ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਡਾਕਟਰ ਸ਼ਾਰਦਾ ਦਾ ਬਹੁਤ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਮੈਨੂੰ ਇਸ ਬਿਮਾਰੀ ਤੋਂ ਛੁਟਕਾਰਾ ਦਵਾਇਆ ਜੀ। ਟੋਟਲ ਤੁਸੀਂ ਕਿੰਨੇ ਮਹੀਨੇ ਦਵਾਈ ਖਾਧੀ ਆ? ਮੈਂ ਬਾਕੀ ਹੋਰਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਵੀ ਡਾਕਟਰ ਸ਼ਾਰਦਾ ਦੇ ਆਓ। ਇੱਥੇ ਆ ਕੇ ਮੈਂ ਤਕਲੀਫ ਆ ਗੋਡਿਆਂ ਦਾ ਜੋ ਵੀ ਪ੍ਰੋਬਲਮ ਤੁਸੀਂ 1-2 ਮਹੀਨੇ ਹੋਰ ਇੱਕ ਠੀਕ ਹੋਊਗੀ ਤੁਹਾਡੀ ਦਵਾਈ ਹੋਰ ਖਾ ਕੇ ਪ੍ਰੋਪਰ ਦਵਾਈ ਤੁਹਾਡੀ ਬੰਦ ਹੋ ਜੂਗੀ? ਬੰਦ ਹੋਈ ਮੇਰੀ। ਹੁਣ ਖਾਰਿਸ਼ ਤਾਂ ਬਾਈ ਜੀ? ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ? ਠੀਕ ਹੈ ਜੀ। ਕੀ ਨਾਮ ਹੈ ਬਾਈ ਜੀ ਤੁਹਾਡਾ? ਕੁਲਜਿੰਦਰ ਸਿੰਘ ਜੀ। ਕਿਹੜਾ ਪਿੰਡ ਹੈ ਬਾਈ ਜੀ ਦਾ? ਵਧੀਆ ਸੁੱਖ ਦੀ ਨੀਂਦ ਸੌਂਦੇ ਹੋ? 80 ਕਲਾਂ ਜ਼ਿਲ੍ਹਾ ਤੁਸੀਂ ਡਾਕਟਰ ਸ਼ਾਰਦਾ ਆਯੁਰਵੇਦਾ ਸਿੰਘ ਦਵਾਈ ਲੈ ਕੇ ਸੁੱਖ ਦੀ ਨੀਂਦ ਸੌਣ ਲੱਗ ਮੈਨੂੰ ਸਾਹ ਦੀ ਪ੍ਰੋਬਲਮ ਸੀ ਸਰ। ਤੇ ਤੁਸੀਂ ਹੁਣ ਡਾਕਟਰ ਸਾਹਿਬ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹੋ? ਬੜੀ ਤਕਲੀਫ ਕੱਟੀ? ਹਾਂਜੀ ਬਹੁਤ ਤਕਲੀਫ ਕੱਟੀ। ਕੀ ਪਰੇਸ਼ਾਨੀ ਆਉਂਦੀਆਂ ਸੀ? ਸਰ ਮੈਂ ਜ਼ੋਰ ਦਾ ਕੰਮ ਨਹੀਂ ਕਰ ਸਕਦਾ ਸੀਗਾ। ਕੀ ਕਹਿਣਾ ਚਾਹੁੰਦੇ ਜਦੋਂ ਸੌਂਦਾ ਸੀਗਾ ਭੈਣ ਭਰਾ ਇਹ ਵੀਡੀਓ ਉਦੋਂ ਵੀ ਮੇਰਾ ਸਾਹ ਰੁਕਦਾ ਸੀਗਾ ਜੀ। ਠੀਕ ਹੈ। ਕਿੰਨੇ ਕੁ ਡਾਕਟਰ ਬਦਲੇ? ਮੈਂ ਜੀ 5-6 ਡਾਕਟਰਾਂ ਤੋਂ ਦਵਾਈ ਲਈ ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਤੁਹਾਡਾ ਪੈਸਾ ਕਿੰਨਾ ਕੁ ਲੱਗ ਗਿਆ? ਬਹੁਤ ਸਾਰੇ ਮਰੀਜ਼ ਮੇਰਾ ਲੱਗ ਗਿਆ 70-80 ਹਜ਼ਾਰ। ਉਹਨਾਂ ਜਦੋਂ ਪੈਸਾ ਵਜਣ ਲੱਗ ਗਿਆ ਉਹ ਵੀ ਵੀਡੀਓ ਸਾਹ ਸੌਖਾ ਧੰਨਵਾਦ ਕਰਨਾ ਨਹੀਂ ਹੋਇਆ ਜੀ। ਫਿਰ ਸਾਹ ਸੌਖਾ ਤੁਹਾਡਾ ਹੋਇਆ ਡਾਕਟਰ ਸ਼ਾਰਦਾ ਹਸਪਤਾਲ ਚ ਆ ਕੇ? ਹਾਂਜੀ ਹਾਂਜੀ।